सत श्री अकाल दोस्तों तुहाडा साडे चैनल पंजाबी ब्लॉगर सिमर विच बहुत बहुत स्वागत है। दोस्तों ये रात के 10 बजे ने अज मैं ऑरगैनिक खाद बनाना जा रही हूँ तो तुहानू भी दसांगी कि असी ऑरगैनिक खाद किस तरह घर विच बना सकते हैं। बहुत ईजी है, जिहड़ा साडा वेस्ट हो जाता ना साडे फ्रूट्स के छिलके सलाद के छिलके होए तो असी उन्होंने डस्टबिन च पा दिंदे आ। दोस्तों अगर तुहानू गार्डनिंग का शौक है तो तुसी इस तरह घर विच ही अपनी मैल खाद वगैरह बना सकते हो। तो मतलब ये वाले छिलकियां नूं असी इस तरह कट करके मैं रख लिया, मतलब इकट्ठे करके रख लिया, मैं ये एक कटोरे विच रख लिया, नहीं तो यह पहला डस्टबिन विच मैं सुट्टदी सीगी, बट हुण मैं सोचा कि अपनी सब्जियां वगैरह उपर लगानियां स्टार्ट करिए सर्दियां वालियां, तो उहदे वास्ते सानूं इस तरह की ऑरगैनिक खाद की बहुत ज़्यादा लोड़ पैंदी है। तो आ देखो इस तरह मैंने सारे छिलके इकट्ठे किए हुए अपने, ये खीरा है, सेब दे, प्याज दे, लहसुन दे, अदरक दे, जो भी तुहाडे कोल छिलके हुंदे आ ना, तां उसनू फिर मैं उपर ना मिट्टी विच इन्हां नू दबांगी, जाके छत ते मैं जा रही हाँ क्योंकि उपर मैंने मिट्टी रखी भी काफ़ी सारी, तो अज मैंने ना उपर प्लांटिंग की सी, उहदे करके थोड़ा जिहा फर्श मैसी जिहा होया वा, इसनू तुसीं इगनोर करियो। तो इत्थे मैं लभ रही हाँ करांडी क्योंकि मैंने दिने विच काम कीता सी ते मैनू हुण करांडी नहीं मिल रही सी, ते इत्थे रात नेरा है ते उपर अजे लाइटिंग दा प्रबंध नहीं है किया होया, इत्थे लाइट लगेगी हौली हौली, तो मैंने फोन की टार्च ही बाली भी, तो फिर फाइनली मैं करंटी मिल गई। तो फिर मैं अज क्योंकि दिन में काम किया ना फिर मैं इतें ही रख गई सी, तो देखो इधर आ वाली मिट्टी मैंने इकट्ठी करके रखी भी क्योंकि साढ़े शहर यही साढ़े ऑरगैनिक खाद होंगी, अगर नैचुरल मिल जाए फिर तो उसकी क्या ही बात, नहीं तो वैसे अजक सब कुछ कैमिकल वाला ही है, सब कुछ ही मिलावट वाला है, तो इसलिए असी जिन्या चीज़ा हो सके अपने ही मतलब हौली हौली करके ही स्टार्ट करते हैं। तो देखो मैं ना इसनों मिट्टी में दब दिंदी हाँ नीचे, इस तरह करे बहुत जल्दी साड़ी खाद बन के तैयार हो जाएगी, तो कुछ दिनों में ही, तो इन्नी ज़्यादा मतलब वधिया है, सानू ना कुछ भी स्प्रे वगैरह करन दी लोड़ नहीं हुंदी, जो भी असी मतलब सब्जी लगावांगे जिस तरह प्याज होया, धनिया होया, पालक होया, मेथी होया, मूली, शलगम, गाजर, गोभी, जो भी असी लगाना चाहते हो ना, तो इस तरह की मिट्टी उहदे विच असी पा के बहुत वधिया तैयार कर सकते हाँ। तो ये देखो इधर अवनूर की कर रही है, पता नहीं इधर बैठी है, बिल्कुल ही सुन्न हो के खड़ी है, तो मैं इनू पूछ रही है कि की होया की होया, बिल्कुल नहीं बोल रही, देखो इहदी शकल दोस्तों। गुड मॉर्निंग दोस्तों, ये नैक्सट सुबह की सवेर है, नैक्सट सुबह की गुड मॉर्निंग है, तो मैं उठ गई हूँ, बज रहे ने सवेर के 6:15 और बच्चों वास्ते हो रहा इत्थे परौंठा रेडी, क्योंकि सवेरे सवेरे बच्चे फिर सब्जी नहीं ना खाते है, फिर मैं इहदा परौंठे बना दूंगी उन्होंने खा के जाएंगे दो, तो फिर यह सीगा मैं क्या चलो अपना वीडियो रात का किया वा स्टार्ट, वह भी कर लिए कॉन्टीन्यू अगे, आ जाओ फटाफट तुम भी खा लो जी ना खाने परौंठे। तो दोस्तों रोटी बनाने के बाद चो मैं इतने कर रही हूँ बच्चों के करेले, क्योंकि सवेरे सवेरे इन्नी ज़्यादा साड़ी स्पीड होंगी है हाउस वाइफ की, एक बाद चो एक काम तैयार होंगे, एक एक मिनट की वैल्यू होंगी है इस टाइम का, तो बच्चों का नाश्ता बनाने बाद चो फिर मैं इतने बच्चों के कर रही हूँ सिर के करेले, क्योंकि इन्हों का रिबन वगैरह लगाने भी काफ़ी टाइम लग जाता, कम से कम मेरे 10 से 15 मिनट लग जाते हैं दोनों बेटियां के करेले करने वास्ते, फिर इतने बस मैं उ कर रही हूँ, पहला मैं किरत कर दी फिर उद्देश अवनूर के करूँगी, फिर इन्होंने टिफन, इन्हों रोटी देनी, इन्हों फ्रूट देने, सवेरे सवेरे बच्चे फ्रूट भी खा के जाते हैं मेरे, तो ये देखो इधर मैं इतने इसके करेले कर दिंदी हाँ। इसी तरह साड़ी नठ भज होंगी है, सारी हाउस वाइफ की ही ये वाली है काम, एक दे बाद चो एक रेडी हुंदा है, बस अपने वास्ते तो बिल्कुल भी टाइम नहीं मिलता, तो फिर इतने फिर 11 बजे का टाइम है, तो इतने मैं अज कर रही अपनी स्किन केयर, अज मैं लगावगी एलोवेरा प्लस कॉफी का फेस पैक, इन्ना वजिया क्योंकि कॉफी साड़ी स्किन वास्ते बहुत वधिया होंगी, इस नाल साड़ी बिल्कुल डस्ट डुस्ट वगैरह सारी बाहर निकल जाती, तो एलोवेरा जैल है मेरा, आ देखो इधर किन्ना कर गया भाई, ये मैं बाला विच भी यूज़ करती हाँ, तो अज मैं इतने कॉफी का पैक तो प्लस एलोवेरा जैल का पैक बना के तुहानू तो दसांगी, मतलब बहुत वधिया हुंदा, तुसी एक बार जरूर ट्राई करो, ये वाला हफ्ते च 2 से 3 बार तुसी कर सकते हो, तो यह कोई ज़्यादा महंगा भी नहीं हैगा, एलोवेरा जैल तो मोस्टली सबने के घर हुंदा ही है, तो 2 रुपए का कॉफी का पाउच है, ये सिर्फ अद्धा ही लगेगा, तो क्योंकि स्ट्रोंग हुंदा ना, तो एक अपने मतलब फेस के अकॉर्डिंग असी सिर्फ अद्धा ही लवेंगे, तो इसनों चंगी तरह मिक्स करके फिर मैं अपने इसनों चेहरे पर अप्लाई करांगी, बस 15-20 मिनट रखना, उसके बाद असी अपना चेहरा धो देना साफ करके, मतलब इस तरह वधिया हुंदा साडा स्किन, क्योंकि असी जो पार्लर विच भी जाते हैं ना तो उत्थे भी इन्ने वड्डे वड्डे विल बन जाते हैं जो कि साडे बजट तो कई बार बाहर हो जाते हैं, बस इतने फिर मैं फटाफट ही लगा रही हूँ इस तरह, तो तुहानू मिलदी है पैक लगा के सीधा, तुहानू हुण बाद विच ही मिलांगी।
ਹਾਂਜੀ ਦੋਸਤੋ ਦੋਸਤੋ ਮੈਂ ਬਸ ਆਈ ਆ ਹੁਣੇ ਆਪਣਾ ਉਹ ਕਰਕੇ ਨਹਾ ਨੂ ਕੇ ਆਈ ਆ ਤੇ ਹੁਣ ਬਣਾ ਰਹੀ ਆ ਕੌਫੀ ਜਿਹੜਾ ਮੇਰਾ ਪਾਊਚ ਬਚ ਗਿਆ ਸੀ ਨਾ ਅੱਧਾ ਉਹ ਵਾਲਾ ਤੇ ਫਿਰ ਅੱਧਾ ਤਾਂ ਮੈਂ ਪੈਕ ਬਣਾ ਕੇ ਆਪਣੇ ਫੇਸ ਤੇ ਲਗਾ ਲਿਆ ਸੀ ਐਲੋਵੀਰਾ ਪਲੱਸ ਕੌਫੀ ਦਾ ਤੇ ਅੱਧਾ ਬਚ ਗਿਆ ਸੀਗਾ ਫਿਰ ਮੈਂ ਕਿਹਾ ਉਹਦੀ ਬਣਾ ਲਵਾਂ ਕੌਫੀ ਤੇ ਇੱਥੇ ਮੇਰੀ ਬਣ ਰਹੀ ਆ ਕੌਫੀ ਔਰ ਕਾਫੀ ਦਿਨਾਂ ਬਾਅਦ ਚੋਂ ਅੱਜ ਮੈਂ ਕੌਫੀ ਪੀਣ ਲੱਗੀ ਕੌਫੀ ਪੀਣਾ ਵੈਸੇ ਸਹੀ ਹੁੰਦਾ ਕਦੀ ਕਦੀ ਪੀ ਲਓ ਸਰਦੀਆਂ ਵਿੱਚ ਵਧੀਆ ਲੱਗਦੀ ਵੈਸੇ ਇਹਦੀ ਆਦਤ ਨਹੀਂ ਪਾਣੀ ਚਾਹੀਦੀ ਕਿਉਂਕਿ ਉਹ ਹੁੰਦੀ ਹੈ ਅਗਰ ਇਹਦੀ ਇੱਕ ਵਾਰ ਲੱਤ ਲਗਾ ਲਓ ਨਾ ਫਿਰ ਚੜਾਉਣੀ ਬੜੀ ਮੁਸ਼ਕਿਲ ਹੈ ਤਾਂ ਫਿਰ ਇੱਥੇ ਮੈਂ ਪੀ ਰਹੀ ਹਾਂ ਕੌਫੀ ਤਾਂ ਫਿਰ ਬਣਾ ਰਹੀ ਹਾਂ ਕੌਫੀ ਔਰ ਤੁਸੀਂ ਦੱਸੋ ਕਿਸ ਤਰ੍ਹਾਂ ਵਧੀਆ ਔਰ ਹਾਂ ਵੀਡੀਓ ਤੁਹਾਨੂੰ ਚੰਗੀ ਲੱਗਦੀ ਪਲੀਜ਼ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਪਿੱਛੇ ਬੈਕਗਰਾਊਂਡ ਦਾ ਇਗਨੋਰ ਕਰਿਆ ਕਿਉਂਕਿ ਅਜੇ ਸਾਡੀ ਇੱਥੇ ਵਾਲ ਪੁੱਟੀ ਹੋਣੀ ਹੈ ਅਤੇ ਮਿਸਤਰੀ ਆ ਜਾਏਗਾ ਅੱਜ ਕੱਲ੍ਹ 'ਚ ਦੇਖਦੇ ਹਾਂ ਕਦੋਂ ਆਉਂਦਾ ਅਤੇ ਸਾਰਾ ਦੇਖੋ ਪੂਰਾ ਇਸ ਤਰ੍ਹਾਂ ਹੈ ਇਹ ਕਮਰਾ ਹੈ ਪੂਰਾ ਫਿਲਹਾਲ ਅਸੀਂ ਮੈਂ ਇਹਨੂੰ ਰਸੋਈ ਬਣਾਇਆ ਵਾ ਆਪਣਾ ਵੈਸੇ ਮੇਰੀ ਰਸੋਈ ਉੱਧਰ ਦੂਸਰੀ ਸਾਈਡ ਹੈ ਹੈ ਨਾ ਅਤੇ ਵਾਲਾ ਇਸ ਤਰ੍ਹਾਂ ਸਮਾਨ ਪਿੱਛੇ ਪਿਆ ਵਾ ਸਾਰਾ ਡੱਬੇ ਡੁੱਬੇ ਇਸ ਤਰ੍ਹਾਂ ਅਜੇ ਸੈੱਟ ਕੀਤੇ ਨੇ ਅਜੇ ਦੂਸਰੇ ਵਾਲੇ ਡੱਬੇ ਵਧੀਆ ਵਾਲੇ ਲਵਾਂਗੇ ਅਜੇ ਹੌਲੀ ਹੌਲੀ ਹਜੇ ਮੈਂ ਤਾਂ ਹੀ ਨਹੀਂ ਲਏ ਹੈਗੇ ਮੈਂ ਕਿਹਾ ਉੱਧਰ ਇੱਕ ਵਾਰ ਰਸੋਈ ਉੱਧਰ ਸ਼ਿਫਟ ਹੋ ਜਾਵੇ ਨਾ ਫਿਰ ਹੀ ਲਵਾਂਗੇ ਅਤੇ ਆਹ ਸੂਟ ਦੇਖੋ ਜਿਹੜਾ ਮੇਰਾ ਮੈਂ ਅੱਜ ਪਾਇਆ ਵਾ ਇਹ ਮੇਰਾ ਸੂਟ 8-9 ਸਾਲ ਪੁਰਾਣਾ ਹੈ ਅਤੇ ਹਜੇ ਵੀ ਮੇਰੇ ਆਉਂਦਾ ਹੈ ਇਹਦਾ ਮਤਲਬ ਮੈਂ ਅਜੇ ਮੋਟੀ ਨਹੀਂ ਹੋਈ ਨਾ ਮੈਂ ਪਤਲੀ ਹੋਈ ਅਤੇ ਹਜੇ ਮੇਰੇ ਬਿਲਕੁਲ ਸਹੀ ਆਉਂਦਾ ਹੈ ਤਾਂ ਹਾਂ ਅਤੇ ਇੱਧਰ ਕੌਫੀ ਮੇਰੀ ਬਣ ਗਈ ਹੈ ਤਾਂ ਚਲੋ ਮੈਂ ਪਾ ਲਵਾਂ ਆਪਣੀ ਕੌਫੀ ਫਿਰ ਤੁਹਾਡੇ ਨਾਲ ਕਰਦੇ ਹਾਂ ਅਸੀਂ ਗੱਲਾਂ ਗੱਪਾਂ ਹਾਂ ਹੋਰ ਸੁਣਾਓ ਤੁਸੀਂ ਕਿਵੇਂ ਹੋ ਵਧੀਆ ਦੀਵਾਲੀਆਂ ਦੀਆਂ ਤਿਆਰੀਆਂ ਕਿਵੇਂ ਚੱਲਦੀਆਂ ਨੇ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਹੋਣੀਆਂ ਦੇਖੋ ਇੱਧਰ ਕੌਫੀ ਮੇਰੀ ਬਸ ਰੈਡੀ ਹੈ ਬੱਚੇ ਬਸ ਆ ਜਾਣੇ ਹੁਣ ਆ ਜਾਣਾ ਉਹਨਾਂ ਘੰਟੇ ਤੱਕ ਮੈਂ ਲੈ ਕੇ ਆਉਂਦਾ ਜਾ ਕੇ ਬੱਚਿਆਂ ਦਾ ਵੀ ਅੱਜ ਫਰਾਈਡੇ ਹੈ ਧਨਤੇਰਸ ਕੱਲ੍ਹ ਹੈ ਨਾ ਸ਼ਨੀਵਾਰ ਹੈ ਆਈ ਥਿੰਕ ਸ਼ਨੀਵਾਰ ਹੀ ਹੈ ਧਨਤੇਰਸ ਤਾਂ ਮੇਰੀ ਕੌਫੀ ਬਣ ਗਈ ਹੈ ਅਤੇ ਹੁਣ ਮੈਂ ਕਰ ਰਹੀ ਹਾਂ ਥੱਲੇ 'ਤੇ ਸਿਲੰਡਰ ਬੰਦ ਤਾਂ ਫਿਰ ਹੋਰ ਕੀ ਕਹਿੰਦੇ ਬੱਚੇ ਫਿਰ ਲੈ ਕੇ ਆਉਣੇ ਮੈਂ ਕਿੰਨੇ ਵਜੇ ਲਿਆਉਣੇ ਉਹ ਸਵਾ ਕੁ 1 ਵਜੇ ਜਾਂਦੀ ਮੈਂ ਉਹਨਾਂ ਨੂੰ ਲਿਆਉਣ ਫਿਰ 1:30 ਵਜੇ ਆ ਜਾਂਦੀ ਵਾਪਸ ਤਾਂ ਕੌਫੀ ਇੱਧਰ ਮੇਰੀ ਬਣ ਚੁੱਕੀ ਹੈ ਆ ਜਾਓ ਤੁਸੀਂ ਵੀ ਫਟਾਫਟ ਕੌਫੀ ਪੀਓ ਤਾਂ ਹੋਰ ਸੁਣਾਓ ਤੁਸੀਂ ਕਿਵੇਂ ਹੋ ਵਧੀਆ ਔਰ ਹਾਂ ਕੰਮ ਕੁੰਮ ਮੇਰਾ ਸਾਰਾ ਹੋ ਗਿਆ ਖਤਮ ਤਾਂ ਫਿਰ ਆਪਣੀ ਵੀਡੀਓ ਕਰ ਲਈ ਫਿਰ ਮੈਨੇ ਸਟਾਰਟ ਮੈਂ ਕਿਹਾ ਚਲੋ ਅੱਜ ਆਪਣਾ ਵਲੋਗ ਕਰ ਲੈਂਦੇ ਸਟਾਰਟ ਵੈਸੇ ਕਾਫੀ ਦਿਨਾਂ ਬਾਅਦ ਮੈਂ ਵਲੋਗਿੰਗ ਕਰ ਰਹੀ ਹਾਂ ਕਿਉਂਕਿ ਮੈਂ ਵਲੋਗਿੰਗ ਕਰਦੀ ਨਹੀਂ ਹੁੰਦੀ ਮੋਸਟਲੀ ਛੱਡ ਦਿੱਤੀ ਬਟ ਮੈਨੂੰ ਕਮੈਂਟਸ ਆਉਂਦੇ ਕਹਿੰਦੇ ਤੁਸੀਂ ਵਲੋਗਿੰਗ ਵੀ ਕਰਿਆ ਕਰੋ ਤਾਂ ਫਿਰ ਚਲੋ ਫਿਰ ਮੈਂ ਕਿਹਾ ਆਪਣੀ ਵਲੋਗਿੰਗ ਵੀ ਕਰ ਲੈਂਦੇ ਹਾਂ ਸਟਾਰਟ ਤਾਂ ਪਿੱਛੇ ਸਾਡੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਸਾਰਾ ਹਜੇ ਘਰ ਬਣੇਗਾ ਕਿਉਂਕਿ 1 ਸਾਲ ਦੀਆਂ ਤੁਸੀਂ ਜਦੋਂ ਮੇਰੀ ਵੀਡੀਓਜ਼ ਦੇਖੋਗੇ ਨਾ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਸਾਡਾ ਘਰ ਕਿਆ ਸੀਗਾ ਅਤੇ ਹੁਣ ਤੇ ਕਿਆ ਬਣ ਰਿਹਾ ਹੈ ਚਲੋ ਪਰਮਾਤਮਾ ਨੇ ਸਭ ਕੁਝ ਕਰ ਦੇਣਾ ਬਸ ਤੰਦਰੁਸਤੀਆਂ ਦੀ ਦਾਤ ਬਖਸ਼ੇ ਤਾਂ ਚਲੋ ਹੁਣ ਫਿਰ ਮੈਂ ਪੀ ਲਵਾਂ ਕੌਫੀ ਫਿਰ ਤੁਹਾਨੂੰ ਮਿਲਦੀ ਹਾਂ ਥੋੜ੍ਹੀ ਦੇਰ 'ਚ ਬਾਏ ਬਾਏ ਹਾਂਜੀ ਦੋਸਤੋ ਵੱਜ ਰਹੇ ਨੇ 1:15 ਅਤੇ ਮੈਂ ਜਾ ਰਹੀ ਹਾਂ ਬੱਚਿਆਂ ਨੂੰ ਲਿਆਉਣ ਹੋ ਗਿਆ ਟਾਈਮ ਆ ਦੇਖੋ ਡਾਇਰੈਕਟ ਚਾਬੀ ਔਰ ਜਾਣਾ ਹੁਣ ਬੱਚਿਆਂ ਨੂੰ ਸਕੂਲ ਤੋਂ ਲਿਆਉਣ ਤਾਂ ਫਿਰ ਹੋ ਜਾਂਦਾ ਕਿਉਂਕਿ ਸਾਰਾ ਕੰਮ ਕਰਨਾ ਪੈਂਦਾ ਲੇਡੀਜ਼ ਨੂੰ ਐਕਟਿਵਾ ਵਗੈਰਾ ਵੀ ਆਉਣੀ ਚਾਹੀਦੀ ਚਲਾਉਣੀ ਉਹਦੇ ਨਾਲ ਕਾਫੀ ਜ਼ਿਆਦਾ ਫਾਇਦਾ ਹੋ ਜਾਂਦਾ ਇਸ ਤਰ੍ਹਾਂ ਕਿਸੇ ਵੱਲ ਨੂੰ ਦੇਖਣਾ ਨਹੀਂ ਪੈਂਦਾ ਸਾਨੂੰ ਜਦੋਂ ਅਸੀਂ ਆਪਣੇ ਮਤਲਬ ਆ ਜਾਵੇ ਨਾ ਸਾਨੂੰ ਚਲਾਉਣਾ ਤਾਂ ਵਧੀਆ ਰਹਿੰਦਾ ਸੌਖਾ ਹੋ ਜਾਂਦਾ ਤਾਂ ਹੁਣ ਚਲੋ ਫਿਰ ਮੈਂ ਬੱਚਿਆਂ ਨੂੰ ਲੈ ਕੇ ਆਵਾਂ ਤੁਹਾਨੂੰ ਫਿਰ ਬੱਚਿਆਂ ਨਾਲ ਆ ਕੇ ਹੀ ਮਿਲਵਾਵਾਂਗੀ ਤਾਂ ਇਸ ਟਾਈਮ ਉਹ ਹੋ ਗਿਆ ਨਾ ਕਿਉਂਕਿ ਇਸ ਟਾਈਮ ਰਸ਼ ਹੁੰਦਾ ਥੋੜ੍ਹਾ ਜਿਹਾ ਮੈਂ ਕਿਹਾ ਥੋੜ੍ਹਾ ਜਿਹਾ ਰੁਕ ਜਾਂਦੀ ਹਾਂ ਮਤਲਬ 2 ਮਿੰਟ ਲੱਗਣੇ ਮੈਨੂੰ ਐਕਟਿਵਾ 'ਤੇ ਪਹੁੰਚਣ ਵਾਸਤੇ ਉਹਦੇ ਸਕੂਲ ਤੱਕ ਚਲੋ ਫਿਰ ਮੈਂ ਤੁਹਾਨੂੰ ਆ ਕੇ ਹੀ ਮਿਲਦੀ ਹਾਂ ਤਾਂ ਫਿਰ ਬਾਏ ਬਾਏ ਕੌਣ ਦੇਖ ਲੇ ਸੜੇ ਵੇ ਦੰਦ ਤੇਰੇ ਆਹਾ ਹਾ ਦਿਖਾਈ ਦਿਖਾਈ ਸ਼ਕਲ ਚੱਲ ਚਿਬੜੀ ਬੈਗ ਉਹ ਪਿਛਲੇ ਕਮਰੇ 'ਚ ਮੇਜ਼ 'ਤੇ ਰੱਖ ਜਰਾਬਾ ਇੱਥੇ ਢੰਗ ਦੇ ਪੌੜੀ ਨੂੰ ਫਿਰ ਮਿਲਦੀ ਹੈ ਵੀ ਤੈਨੂੰ ਚੀਜ਼ਾਂ ਫਿਰ ਪਤਾ ਪਿਟਾਈ ਕਿੱਦਾਂ ਹੋਈ ਫਿਰ ਕਿੱਦਾਂ ਹੋਇਆ ਕਰਨੀ ਰੋਜ਼ ਲੜੋ ਮਤ ਚਲੋ ਬੈਗ ਚੱਕੋ ਉਹ ਪਿਛਲੇ ਰੂਮ 'ਚ ਮੇਜ਼ ਲਗਾਇਆ ਵਾ ਉੱਥੇ ਲੈ ਜਾ ਸਿੱਧੀ ਬੈਗ ਲੈ ਜਾ ਬਸ ਬੈਗ ਹੀ ਰੱਖਣੇ ਉੱਥੇ ਤੁਸੀਂ ਯੂਨੀਫਾਰਮ ਆਪਣੇ ਰੂਮ 'ਚ ਖੋਲਣੀ ਤੁਸੀਂ ਉੱਥੇ ਬਸ ਮੈਂ ਬੈਗ ਹੀ ਰੱਖੋ ਅਜੇ ਜਦ ਫਿਰ ਸੈਟਿੰਗ ਕਰਾਂਗੇ ਪੁੱਟੀ ਦੇ ਬਾਅਦ ਚੋਂ ਫਿਰ ਇਸ ਕਮਰੇ 'ਚ ਆਪਣਾ ਸਮਾਨ ਸੈੱਟ ਕਰ ਲਿਆ ਕਰੋ ਪੁੱਟੀ ਕਿਉਂ ਜਾਂ ਮਿਸਤਰੀਆਂ ਨਾਲ ਥਾਂ ਹੀ ਹੋਣੀ ਆਪੀ ਲੱਗ ਜਾ ਕਰਨ ਕਿਉਂ ਅੱਜ ਤੂੰ 2 ਚੰਡੇ ਖਾ ਕੇ ਗਈ ਮੇਰੇ ਤੇ ਸਵੇਰੇ ਉਹ ਘੱਟ ਤੇ ਬਨਾਨਾ ਤੇ ਹਈ ਕਿਆ ਲੈ ਫੇਰ ਹਾਂ ਇੱਦਾਂ ਹੀ ਪਿਆ ਕਰਨੇ ਰੋਜ਼ ਜਦ ਗਲਤੀਆਂ ਕਰੇ ਕਰਨੀਆਂ ਤੁਹਾਨੂੰ ਸਿਰ ਪਰ ਚੱਕ ਕੇ ਘੁੰਮਣਾ ਫਿਰ ਕਿਆ ਹੋਇਆ ਅਮਨੂਰ ਬੈਗ ਚੱਕ ਪਹਿਲਾਂ ਤੂੰ ਆਪਣਾ ਤੇਰੇ ਮੈਂ ਪਿਟਾਈ ਕਰਾਂ ਚੱਲ ਬੈਗ ਚੱਕ ਕਾਂਗੜੀਏ
ਯੂਨੀਫਾਰਮ ਐਦਾਂ ਨਹੀਂ ਸਿੱਟਣੀ। ਹਾਂ ਫਰੂਟ ਬ੍ਰੇਕ ਚ ਫਿਰ ਤਾਂ ਟਿਫਨ ਖੋਲ ਕੇ ਦੇਖਿਆ। ਹਾਂ ਫਿਰ ਖਾਣਾ ਨਹੀਂ ਤਾਂ ਫਿਰ ਕਿਆ ਤਾਂ ਰੋਟੀ। ਹਾਂ ਫਿਰ ਤਾਂ ਇਹੀ ਲੈ ਕੇ ਜਾਣਾ ਤਾਂ ਸਮਾਨ, ਤੇਰਾ ਆਪੇ ਹੀ ਤੇਰਾ ਧਿਆਨ ਰਹਿੰਦਾ। ਜਿਹੜੇ ਬੱਚੇ ਆਪਣੇ ਸਮਾਨ ਨਹੀਂ ਲੈ ਕੇ ਜਾਂਦੇ ਸਵੇਰੇ, ਉਹ ਕਿਆ ਕਾਮਯਾਬ ਹੋਣੇ, ਉਹ ਕਿਆ ਕਾਮਯਾਬ ਹੋਣੀ ਤੂੰ ਹੈ। ਹੁਣ ਸਾਰਾ ਠੇਕਾ ਮੰਮਾ ਨੇ ਹੀ ਲਿਆ ਵਾ, ਕੁਛ ਆਪ ਵੀ ਕਰਨਾ ਸਿੱਖੋ। ਹੀ ਕਰਦੀ ਫਿਰ ਮੂਹਰੇ ਤੇ, ਫਿਰ ਲੱਭੇ ਫਰੂਟ ਫਿਰ ਆਪਣੀ ਫਰੈਂਡ ਦੇ ਖਾ ਲੈਣੇ ਤੇ ਅੱਜ ਤੇ ਇਹ ਨਵਾਂ ਉੱਚੋਂ ਨਿਕਲਿਆ ਇਹ ਬੈੱਡ ਵਿੱਚ ਤੇ ਤੇਰਾ ਪਾ ਕੇ ਦਿਖਾ ਪਹਿਲਾਂ ਕਿੱਦਾਂ ਦਾ ਆਉਂਦਾ ਪਿਆ, ਪਹਿਲਾਂ ਪਾ ਕੇ ਦਿਖਾ ਨਾ ਕਿੱਦਾਂ ਦਾ ਆਉਂਦਾ ਪਿਆ। ਪੋਇਮ ਸੁਣਾਓ ਬੇਟਾ ਜੋਨੀ ਜੋਨੀ। Eating sugar? No, Papa. Telling lies? No, Papa. Open your mouth? इधर खड़ा होकर सुना। हाथी राजा सूंड उठाकर मेरे घर भी हलवा पूरी आओ बैठो कुर्सी बोली चटर पटर चटर पटर चटर पटर ट्विंकल ट्विंकल यस पापा ओए ट्विंकल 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 लिटिल लिटिल स्टार स्टार हाउ आई वंडर आई वंडर व्हाट यू आर अप अबव द वर्ल्ड सो हाई लाइक ए डायमंड इन द स्काई इन द स्काई इन द स्काई। आलू चालू बेटा कहाँ गए थे? बैगन की टोकरी में बैठ रहे थे। बैगन ने लात मारी। हाँ जी दोस्तों, दोस्तों बाज रहे ने शाम दे पौने सात और मैं अपनी रसोई विच कर रही हूँ सब्जी की तैयारी। अज बन रहा बैंगन का भरथा। इतने मैं कुकिंग तुहानू तां नहीं दिखाती क्योंकि मेरी ना इतने क्लियरिटी नहीं हैगी, थोड़ा जहा ना दिक्कत हो जाती लाइटिंग का उस वजह नाल। ਤਾਂ ਦੇਖੋ ਇੱਧਰ ਬੈਂਗਣ ਮੈਨੇ ਇਸ ਤਰ੍ਹਾਂ ਕੱਟ ਕੀਤੇ ਅਤੇ ਇਹਦੇ ਵਿੱਚ ਮੈਂ ਆਲੂ ਪਾਵਾਂਗੀ। ਥੋੜ੍ਹੇ ਜਿਹੇ ਮੈਨੂੰ ਉਬਾਲੇ ਹੈ, ਆਹ ਦੇਖੋ ਫਿਰ ਮੈਸ਼ ਕਰ ਲਏ ਆਲੂ ਅਤੇ ਆਹ ਹੁਣ ਮੇਰਾ ਇੱਧਰ ਹੋ ਰਿਹਾ ਹੈ ਮਸਾਲਾ। ਮਤਲਬ ਉਹੀ ਆਪਣਾ ਬੇਸਿਕ ਮਸਾਲਾ, ਹਰੀ ਮਿਰਚ, ਲਸਣ, ਅਦਰਕ, ਪਿਆਜ਼ ਔਰ ਟਮਾਟਰ। ਮਤਲਬ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਏ, ਜਸਟ ਅਸੀਂ ਦੋ ਤਿੰਨ ਸੀਟੀਆਂ ਮਰਾ ਲਾਂਗੇ ਫਿਰ ਸਾਡਾ ਬੈਂਗਣ ਦਾ ਭਰਥਾ ਬਣ ਕੇ ਤਿਆਰ ਹੋ ਜਾਏਗਾ ਬਹੁਤ ਵਧੀਆ। ਥੋੜ੍ਹੀ ਲਾਈਟਿੰਗ ਦੀ ਪ੍ਰੋਬਲਮ ਕਰਕੇ ਮੈਂ ਕੁਕਿੰਗ ਨਹੀਂ ਦਿਖਾਉਂਦੀ ਹੈਗੀ। ਜਦੋਂ ਮੇਰੀ ਰਸੋਈ ਉੱਧਰ ਸ਼ਿਫਟ ਹੋ ਜਾਏਗੀ ਸਾਰਾ ਕੰਪਲੀਟ ਹੋ ਜਾਏਗਾ, ਟੈਲ ਵਗੈਰਾ ਲੱਗ ਕੇ ਵਾਲ ਪੁੱਟੀ ਵਗੈਰਾ ਹੋ ਕੇ ਨਾ, ਫਿਰ ਮੇਰਾ ਸਹੀ ਰਹੇਗਾ, ਫਿਰ ਮੈਂ ਤੁਹਾਨੂੰ ਕੁਕਿੰਗ ਵੀ ਆਪਣੀ ਦੱਸਿਆ ਕਰਾਂਗੀ। ਤਾਂ ਚਲੋ ਵੀਡੀਓ ਵਿੱਚ ਤੁਸੀਂ ਬਣੇ ਰਹੋ, ਹੋਰ ਸ਼ੂਟ ਹੋਇਆ ਤਾਂ ਫਿਰ ਮੈਂ ਕਰੂੰਗੀ ਸ਼ੂਟ। ਅਤੇ ਤੁਸੀਂ ਪਲੀਜ਼ ਵੀਡੀਓ ਵਿੱਚ ਬਣੇ ਰਹੋ ਅਤੇ ਚੈਨਲ ਨੂੰ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜਿਹਨਾਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ। ਤਾਂ ਹੁਣ ਚਲੋ ਮੈਂ ਬਣਾ ਲਵਾਂ। ਬਸ ਇਹਦੇ ਵਿੱਚ ਮਸਾਲਾ ਮੇਰਾ ਹੋ ਹੀ ਗਿਆ ਆਲਮੋਸਟ, ਤੁਹਾਨੂੰ ਦੱਸਦੀ ਹਾਂ ਬੈਕ ਕੈਮਰੇ ਨਾਲ।